खालसा वाहिगुरु जी की फतेह। संगत जी, आप जी नूं पता ही है कि वैंसडे दिन बुधवार यूरोप का टाइम 6:30 बजे शाम नूं, यूरोप का टाइम 7:30 बजे शाम का, इंग्लैंड का टाइम 6:30 का, 6:30 to 7 यूरोप टाइम 7:30 to 8। इस सिख चैनल ने मतलब कि बनाया कि यूरोप वास्ते जिहड़ा अद्धा घंटा हर वीक दे विच हर गुरद्वारा साहब, जिस तरह पिछले वीकों के आप बेलजियम गुरद्वारा साहब भी दिखाया संगतान, और पिछले वीक बाबा बुढ़ा जी का गुरद्वारा साहब, उस तो पिछले वीक बाबा मक्खण शाह लवाना गुरद्वारा साहब का, उस तो पिछले वीक गुरद्वारा सिंह साहब फलैर, उस तो पिछले वीक गुरु हरगोबिंद पातशाह लीनो गुरद्वारा साहब जो खुला, उत्थे रूबरू संगत जो उत्थे संगत सेवा करते, उस प्रबंधक साहबान ग्रंथ साहबान गलबात करके सिख चल ने संगत सन्मुख लैके आता। बहुत वड्डी गल है कि आपां भावना बनानी चाहिए कि जिस तरह समुचिया संगत नगर कीर्तन कढ के अपने श्रद्धा भावना गुरु साहब दे अगर भेट कर दियां ने, श्रद्धा गुरु साहब की बख्शिश की कृपा सदका बड़ा प्यार दसाउंदियां ने, उस संगत दे अगे आपां लैके आने सिख चल लैके आंदा। अज आप आए हाँ गलबात करांगे गुरद्वारा साहब ईसर सचखंड ईसर दरबार ब्रेशिया, जो संत बाबा प्रेम जो संत बाबा मान सिंह भेवालिया ने गुरद्वारा साहब संगत सहयोग न खोलिया। बहुत संगत तादाद बड़ी तादाद संगत इतने पहुंच दया ने, सिटी के गुरद्वारा साहब है, उन्होंने ग्रंथी साहबान भाई दविंदर सिंह साढ़े इस वे मौके पर मौजूद हैं, तो मैं भाई बाबा दविंदर सिंह बेनती करा फतेह बुलाने जी। वाहेगुरु जी का खालसा वाहेगुरु जी का खालसा वाहेगुरु जी की फतेह जी। बाबा दविंदर सिंह जी, बड़ी खुशी वाली गल है कि अज जो ब्रेशिया शहर मैं भी रह के आया, तकरीबन मैं 22 साल के करीब इटली के रह के आया संगत जी, ज्यादा समा बतीत किया सू इस ब्रेशिया जिथे ऐसे बाबा जी सेवा करते हैं, इस जगह पर असं रह के आए तो 7-8 साल हो सू इतने आया, बड़ा मन खुशी होंगी कि 2 दहाके के करीब असं उ रह के आए जिथे बाबा जी आ सेवा करते हैं, जो गुरद्वारा साहब आप गलबात होती पी मन में माण है। और सिटी के गुरद्वारा साहब सचखंड ईसर दरबार खोलिया संगत सहयोग ने, बाबा मान सिंह भेवालिया ने, बड़ी खुशी वाली गल है कि 24 घंटे लंगर का पैरा उत्थे हैगा, ये गुरु साहब की रहमत से नहीं। यूरोप के तकरीबन 3 दिन ही होंगे लंगर, ज्यादा शाम के वेले शुक्र छिंछर एतवार का, पर गुरु साहब की कृपा ना ब्रेशिया जिहड़ा गुरद्वारा साहब ईसर दरबार सचखंड ईसर दरबार इतने 24 घंटे सुनने में आया हों। बाबा जी पुछने आप बाबा जी, जिस तरह तुम हर वीक की तरह संगत की बड़ी कतरता होंगी है, बड़ा मतलब कि कोई भी प्रोग्राम आता प्रकाश पुरब सतगुरु का, जिस तरह पिछले वीकों गुरगद्दी दिहाड़ा गुरु हर पातशाह लंघ के गया, और गुरु हरगोबिंद पातशाह का ज्योति जोत दिहाड़ा लंघ के गया, तुम किस तरह संग मतलब मनाया कि नवा साल भी लंघ के गया डीसी साल किस तरह मनाया जी संगत इस वे पूरा यूरोप देख रहे वीर जी, बाबा जी की कहना चाहो। सब तो पहला जिन्हिया भी गुरु नानक नाम लेवा सिख संगत जिथे देशा विदेशा च भावें जिथों भी संगत देख रही, सब तो पहला दास गुरद्वारा सचखंड ईश्वर दरबार ब्रेशिया का ग्रंथी होने के नाते सारिया संगत वाहेगुरु जी का खालसा वाहेगुरु जी की फतेह बुलाने। जेकर मैं आप जी ने गल की गुरद्वारा सचखंड ईश्वर दरबार ब्रेशिया, जो आप जी ने शुरू च भी दस्या है, साढ़े अति सत्कारयोग महापुरश श्रीमान संत बाबा मान सिंह जी पिहोवे वाले महापुरशा की देन ते संगता दे सहयोग दे नाल अज तो 4 साल पहला ये स्थान इत्थे बनाया गया ते संगता की जेकर गल की जाए, संगता ये नहीं भी ज़्यादा तक आप इटली दे अंदर गुरु घर के अंदर गिनती देखते हैं भी शनिवार जां एतवार ज़्यादा तक संगत की गिनती होंगी, संगत मत्था टेकण के लिए आदि ने, पर जेकर मैं गुरद्वारा सचखंड ईश्वर दरबार ब्रेशिया की गल की जाए ना भाई साहब, मनोगे हर रोज़ नेम के अनुसार ज़्यादा नहीं 100 to 200 की गिनती दे हर रोज़ संगत इतने नतमस्तक होंगी है, तो लंगर प्रशादा सवेरे असी 4 बजे गुरद्वारा सचखंड ईश्वर दरबार ब्रेशिया का कुवाड़ है जोड़ा खोल दें, तकरीबन रात को 9 बजे ये कुवाड़ बंद होंदा है, जदों भी कोई भी इत्थे आवे उन्हों हर समय लंगर प्रशादे प्रशादा इत्थे छकाया जाता है, चाह पानी का प्रबंध किया गया,
ਜਿਵੇਂ ਤੁਸੀਂ ਪੁੱਛਿਆ ਹੈ ਵੀ ਭਾਈ ਸਾਹਿਬ ਇੱਥੇ ਸਮਾਗਮ, ਜਿਵੇਂ ਪਿੱਛੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਜੋਤੀ ਜੋਤ ਦਿਵਸ ਗਿਆ ਹੈ, ਜਾਂ ਹੋਰ ਵਿਸ਼ੇਸ਼ ਸਮਾਗਮ ਆਉਂਦੇ ਨੇ, ਉਹ ਅਸੀਂ ਸ਼ਨੀਵਾਰ ਤੇ ਐਤਵਾਰ ਨੂੰ ਮਨਾਏ ਜਾਂਦੇ ਨੇ। ਨਵਾਂ ਸਾਲ ਪਿੱਛੇ ਲੰਘ ਕੇ ਗਿਆ, ਨਾਨਕ ਸ਼ਾਹੀ ਕੈਲੰਡਰ ਦੇ ਹਿਸਾਬ ਦੇ ਨਾਲ, 555 ਦੇ ਹਿਸਾਬ ਦੇ ਨਾਲ, ਤੇ ਜੇ ਗੱਲ ਕੀਤੀ ਜਾਵੇ ਸੰਗਤਾਂ 'ਚ ਬੜਾ ਪਿਆਰ ਹੈ ਇਸ ਅਸਥਾਨ ਪ੍ਰਤੀ। ਸੰਗਤਾਂ ਬੜੀਆਂ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਮਹਾਂਪੁਰਸ਼ਾਂ ਦੇ ਇਲਾਕੇ ਤੋਂ ਸੰਗਤਾਂ ਨੇ, ਤੇ ਸੰਗਤਾਂ ਬੜੀਆਂ ਜੁੜੀਆਂ ਨੇ। ਕਿਉਂਕਿ ਆਪਾਂ ਗੱਲ ਕੀਤੀ ਜਾਵੇ ਨਾ ਜੇ ਮਹਾਂਪੁਰਸ਼ਾਂ ਦੀ, ਮਹਾਂਪੁਰਸ਼ਾਂ ਦੀ ਬੜੀ ਵੱਡੀ ਦੇਣ ਹੈ ਬ੍ਰੇਸ਼ੀਆ ਦੀ ਸੰਗਤਾਂ ਨੂੰ। ਇੱਥੇ ਹੋਰ ਵੀ ਜਿਹੜੇ ਭੱਟੇ ਭਟਕੇ ਜਿਵੇਂ ਸੰਗਤਾਂ ਜਿਵੇਂ ਆਉਂਦੀਆਂ, ਜਿਹੜਾ ਲੋੜਵੰਦ ਹੁੰਦੇ ਨੇ, ਉਹ ਇੱਥੇ ਕਾਫੀ ਲੰਬੇ ਰੇ ਸਮੇਂ ਇੱਥੇ ਰਹਿ ਰਹਿ ਕੇ ਵੀ ਨਾ, ਕਿੰਨਾ ਕਿੰਨਾ ਸਮਾਂ ਇੱਥੇ ਸ਼ਾਮ ਸਵੇਰੇ ਆ ਕੇ ਪ੍ਰਸ਼ਾਦਾ ਛਕਦੇ ਨੇ, ਜਦੋਂ ਉਹਨਾਂ ਨੂੰ ਕੰਮ ਕਾਜ ਮਿਲ ਜਾਂਦਾ ਹੈ ਫਿਰ ਉਹ ਆਪਣੀ ਜਗ੍ਹਾ ਤੇ ਜਾਂਦੇ। ਇਹ ਮਹਾਂਪੁਰਸ਼ਾਂ ਦੀ ਬੜੀ ਵੱਡੀ ਦੇਣ ਹੈ, ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ। ਤੇ ਸਵੇਰੇ ਜਿਵੇਂ ਮੈਂ ਤੁਹਾਨੂੰ ਦੱਸਿਆ 4 ਵਜੇ ਗੁਰਦੁਆਰਾ ਸਾਹਿਬ ਆਪਾਂ ਕਵਾੜ ਖੋਲ ਦਿੰਦੇ ਹਾਂ, ਤੇ ਰਾਤ ਨੂੰ 9 ਵਜੇ ਇਹ ਕਵਾੜ ਬੰਦ ਕੀਤਾ ਜਾਂਦਾ ਹੈ। ਤੇ ਸ਼ਨੀ ਐਤਵਾਰ ਆਪਾਂ ਵਿਸ਼ੇਸ਼ ਸਮਾਗਮ ਰੱਖਣੇ ਆ, ਸ਼ਨੀਵਾਰ ਸ਼ਾਮ ਦੇ ਦੀਵਾਨ ਹੁੰਦੇ ਨੇ, ਬੜੇ ਵਿਸ਼ੇਸ਼ ਤੌਰ ਤੇ ਆਪਾਂ ਸਮਾਗਮ ਸਜਾਏ ਜਾਂਦੇ ਨੇ, ਤੇ ਐਤਵਾਰ ਸਵੇਰੇ 10 ਵਜੇ ਜੋ ਸ਼ੁੱਕਰਵਾਰ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨੇ ਆ, ਐਤਵਾਰ ਨੂੰ 10 ਵਜੇ ਭੋਗ ਪਾ ਕੇ, ਹਰ ਵਾਰ ਸਾਡੇ ਕੋਈ ਨਾ ਕੋਈ ਜਥਾ ਪਹੁੰਚਦਾ ਹੈ, ਕੋਈ ਕੀਰਤਨੀ ਜਥਾ, ਰਾਗੀ ਜਥਾ, ਢਾਡੀ ਜਥਾ ਪਹੁੰਚਦਾ ਹੈ। ਉਹਨਾਂ ਦੁਆਰਾ ਜਿਹੜਾ ਵੀ ਕੋਈ ਸਮਾਗਮ ਹੁੰਦਾ ਹੈ ਉਸ ਦੇ ਸੰਬੰਧ ਅੰਦਰ ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਹੈ ਜੀ। ਹਾਂ, ਬਹੁਤ ਖੁਸ਼ੀ ਵਾਲੀ ਗੱਲ ਏ ਬਾਬਾ ਦੁਰਦ ਸਿੰਘ ਜੀ, ਬੜੀ ਮਾਣ ਵਾਲੀ ਗੱਲ ਏ। ਮੈਂ ਇਹ ਬੇਨਤੀ ਕਰਾਂ ਪ੍ਰਬੰਧਕ ਸਾਹਿਬਾਨ ਦਾ ਨਾਂ ਤੇ ਦੱਸੋ, ਮੈਂ ਮੇਰੇ ਮਿੱਤਰ ਸੀ ਸਾਰੇ, ਭਾਈ ਰੰਗਾ ਜੀ, ਜੀ ਮੁਲਤਾਨੀ ਜੀ, ਜੱਤੀ ਜੀ, ਭਾਈ ਸਾਹਿਬ ਮੇਰ, ਬਾਬਾ ਮੇਹਰ ਸਿੰਘ ਜੀ, ਜੀ ਆਪਣੇ ਮੇਨ ਹਾਂਜੀ। ਪ੍ਰਬੰਧਕ ਕਮੇਟੀ ਦੇ ਨਾਮ ਦੱਸੋ ਨਾ, ਤੇ ਨਾਂ ਦੱਸੋ ਇੱਕ ਦੇਖੋ ਨਾ ਜੀ। ਮੇਨ ਪ੍ਰਬੰਧ ਜੇਕਰ ਆਪਾਂ ਗੱਲ ਕੀਤੀ ਜਾਵੇ ਨਾ, ਮਹਾਂਪੁਰਸ਼ਾਂ ਨੇ ਕਿਹਾ ਜਿਹੜਾ ਇੱਥੇ ਸੇਵਾ ਕਰਦਾ ਨਾ ਉਹ ਮੇਨ ਪ੍ਰਬੰਧਕ ਹੈ। ਵੈਸੇ ਹਾਂਜੀ ਇੱਕ ਗੱਲ ਕੀਤੀ ਜਾਵੇ, ਪਰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸੇਵਾ ਬਖਸ਼ਿਸ਼ ਕੀਤੀ ਹੈ, ਚਲੋ ਜੇਕਰ ਆਪਾਂ ਉਹਨਾਂ ਦੀ ਗੱਲ ਕੀਤੀ ਜਾਵੇ, ਗੁਰਮੇਲ ਸਿੰਘ ਮਲਤਾਨੀ ਜਿਹੜੇ ਇੱਥੇ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ ਸਾਡੇ ਜਗਵਿੰਦਰ ਸਿੰਘ ਜੱਗਾ ਭਾਜੀ, ਸਰਦਾਰ ਮੇਹਰ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਜੀ, ਹੋਰ ਇਸ ਤਰ੍ਹਾਂ ਸਾਰੇ ਪ੍ਰਬੰਧਕ ਕਮੇਟੀ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਨੇ ਵੀਰ, ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ। ਦੇਖੋ ਇੱਕ ਬੜੀ ਹੋਰ ਖੁਸ਼ੀ ਦੀ ਗੱਲ ਮੈਂ ਤੁਹਾਨੂੰ ਦੱਸਾਂ ਭਾਈ ਸਾਹਿਬ, ਹਾਂਜੀ, ਵੀ ਸਾਡਾ ਸਵੇਰੇ ਅਸੀਂ 4 ਵਜੇ ਜਿਸ ਸਮੇਂ ਗੁਰਦੁਆਰਾ ਸਾਹਿਬ ਦਾ ਕਵਾੜ ਖੋਲ੍ਹਦੇ ਹਾਂ ਨਾ, ਉਸ ਸਮੇਂ ਗੁਰਦੁਆਰਾ ਸਾਹਿਬ ਦੇ ਅੰਦਰ ਸੰਗਤ ਹਾਜ਼ਰੀਆਂ ਭਰਨ ਦੇ ਲਈ ਆ ਜਾਂਦੀ। 7 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਪਹਿਲੀ ਅਰਦਾਸ ਬੇਨਤੀ ਹੋਣੀ ਨਾ ਨੇਤਰੇਮ ਸਾਹਿਬ ਦੀ, ਉਹ ਸਮੇਂ ਗੁਰਦੁਆਰਾ ਸਾਹਿਬ ਵਿਖੇ ਪ੍ਰਸ਼ਾਦਾ ਬਣ ਜਾਂਦਾ ਹੈ, ਪ੍ਰਸ਼ਾਦੇ ਨੂੰ ਭੋਗ ਲੱਗ ਜਾਂਦਾ ਹੈ। 7 ਵਜੇ ਪ੍ਰਸ਼ਾਦਾ ਤਿਆਰ ਹੋ ਕੇ ਤਿਆਰ ਹੋ ਜਾਂਦਾ ਹੈ, 5 ਵਜੇ ਚਾਹ ਦਾ ਲੰਗਰ ਤਿਆਰ ਹੋ ਜਾਂਦਾ ਹੈ, 7 ਵਜੇ ਲੰਗਰ ਤਿਆਰ ਹੋ ਜਾਂਦਾ ਹੈ, ਫਿਰ 12 ਵਜੇ, ਫਿਰ ਸ਼ਾਮ ਨੂੰ 7 ਵਜੇ। ਇਹ ਸਾਰੀ ਸੇਵਾ ਕੋਈ ਅੰਮ੍ਰਿਤ ਵੇਲੇ ਆ ਕੇ ਇੱਥੇ ਸੇਵਾ ਕਰਦਾ ਹੈ, ਕੋਈ ਦੁਪਹਿਰ ਵੇਲੇ ਮਾਤਾਵਾਂ ਭੈਣਾਂ ਲੰਗਰ ਪ੍ਰਸ਼ਾਦਾ ਬਣਾਉਂਦੀਆਂ ਨੇ, ਤੇ ਕੋਈ ਰਾਤ ਵੇਲੇ। ਦੇਖੋ ਕਿੰਨਾ ਆਪਾਂ ਘਰਾਂ 'ਚੋਂ ਸਮਾਂ ਕੱਢ ਕੇ ਜਿੱਥੇ ਆਪਾਂ ਰਹਿ ਰਹੇ ਹਾਂ ਵਿਦੇਸ਼ਾਂ ਦੇ ਵਿੱਚ, ਤੁਸੀਂ ਵੀ ਇੱਥੇ ਰਹਿ ਕੇ ਗਏ ਹੋ, ਕਿੰਨੀ ਸਮੇਂ ਦੀ ਖਿੱਚ ਹੈ, ਸਾਰੇ ਆਪਣੇ ਕੰਮਾਂ 'ਚ ਕਿੰਨਾ ਵਿਅਸਤ ਨੇ, ਪਰ ਫਿਰ ਵੀ ਗੁਰੂ ਦੀ ਕਿਰਪਾ ਤੇ ਗੁਰੂ ਦੇ ਸਥਾਨਾਂ ਨਾਲ ਪਿਆਰ ਹੈ ਜੀ। ਹਾਂ ਸੰਗਤ ਜੀ, ਮੈਂ ਦੱਸਦਾ ਜਾਵਾਂ ਕਿ ਸਿੱਖ ਚੜ੍ਹਨ ਦਾ ਮਤਲਬ ਵੀ ਹੁੰਦਾ ਕਿ ਗੁਰਦੁਆਰਾ ਸਾਹਿਬ ਦੀ ਚੰਗਿਆਈਆਂ ਗੁਣਾਂ ਦੀ ਸਾਂਝ ਕਰਨ ਵਾਸਤੇ। ਜਿਸ ਤਰ੍ਹਾਂ ਬਾਬਾ ਜੀ ਨੇ ਬੜਾ ਵਧੀਆ ਵਿਸਤਾਰ ਦੇ ਨਾਲ ਦੱਸਿਆ ਕਿ ਯੂਰਪ ਦੇ ਵਿੱਚ ਤਕਰੀਬਨ ਜਿਹੜੇ ਗੁਰਦੁਆਰਾ ਸਾਹਿਬ ਦੇ ਲੰਗਰ ਹੈ ਨਾ, ਉਹ ਵੀਕਐਂਡ ਤੇ ਹੁੰਦਾ, ਵੀਕਡੇ 'ਚ ਨਹੀਂ ਹੁੰਦਾ ਕਿਤੇ ਵੀ। ਪਰ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰਦੁਆਰਾ ਸਾਹਿਬ ਈਸਰ ਦਰ ਸੱਚਖੰਡ ਈਸਰ ਦਰਬਾਰ ਏਸ਼ੀਆ ਦੇ ਵਿੱਚ ਗੁਰਦੁਆਰਾ ਸਾਹਿਬ ਖੁੱਲ੍ਹਾ ਸ਼੍ਰੀ ਦੇ ਵਿੱਚ, ਆਸੇ ਪਾਸੇ ਨਾ ਘਰ ਬਹੁਤ ਜ਼ਿਆਦਾ ਨੇ, ਪਾਪੂਲੇਸ਼ਨ ਬਹੁਤ ਜ਼ਿਆਦਾ, ਸੰਗਤਾਂ ਇਸ ਕਰਕੇ ਪੈਦਲ ਆਉਂਦੀਆਂ ਨੇ, ਤੇ ਬਹੁਤ ਖੁਸ਼ੀ ਵਾਲੀ ਗੱਲ ਹੈ, ਇਹ ਬੜੀ ਗੁਣਾਂ ਦੀ ਸਾਂਝ ਹੈ। ਬਾਕੀ ਜਿਹੜੇ ਪ੍ਰਬੰਧਕ ਸਾਹਿਬਾਨ ਨੇ, ਚਲੋ ਸੇਵਾਦਾਰ ਤੇ ਕਰਨੀ, ਉਹ ਤਾਂ ਬਹੁਤ ਜ਼ਰੂਰੀ, ਸੇਵਾਦਾਰ ਪ੍ਰਧਾਨ ਹੈਗੇ ਨੇ, ਪਰ ਪ੍ਰਬੰਧਕ ਤੇ ਜੀ ਪ੍ਰਬੰਧਕ ਢਾਂਚੇ, ਪੇਪਰ ਵਰਕ ਕਰਨਾ, ਸਭ ਪ੍ਰਬੰਧ ਨੂੰ ਠੀਕ ਰੱਖਣਾ, ਉਹ ਵੀ ਹੋਣੇ ਬਿਲਕੁਲ ਬਹੁਤ ਉਹਨਾਂ ਜ਼ਰੂਰੀ ਦਾ ਨੇ। ਸਾਰੀ ਜ਼ਿੰਮੇਵਾਰੀ, ਬਿਲਕੁਲ, ਗੁਰਮੇਲ ਸਿੰਘ ਮੁਲਤਾਨੀ ਬੜੇ ਪੁਰਾਣੇ ਨੇ, ਬੜੇ ਪੁਰਾਣੇ ਨੇ, ਬੜੀ ਸਰਕਾਰ ਦੇ ਬਾਰੇ ਚੱਲਦੀ ਇਹਨਾਂ ਦੀ, ਭਾਜੀ ਰੰਗਾ ਭਾਜੀ ਜੀ ਹੋਏ, ਜੀ ਜੱਸੀ ਹੋਏ, ਸਾਰੇ ਮੇਹਰ ਸਿੰਘ ਮਹਿਕੋ, ਅਸੀਂ ਸਾਰੇ ਇਕੱਠੇ ਰਹੇ ਆ, ਤੇ ਬੜੇ ਜੀ ਬੜੇ ਬੜੇ ਮਤਲਬ ਪਿੱਠ ਬੋਲੇ ਨੇ ਸਾਰੇ, ਔਰ ਧੰਨਵਾਦ ਇਹਨਾਂ ਦਾ। ਫੌਜੀ ਸਾਹਿਬ ਨੂੰ ਨਾਂ ਦਾ ਨੀ ਪਤਾ, ਇੱਕ ਫੌਜੀ ਸਾਹਿਬ ਵੀ ਹੈਗੇ, ਨਾਂ ਦਾ ਨੀ ਪਤਾ, ਬੜੇ ਪਿਆਰੇ ਹਾਂਜੀ ਲੋਕ, ਹਾਂਜੀ ਤੇ ਬਹੁਤ ਖੁਸ਼ੀ ਵਾਲੀ ਗੱਲ। ਤੇ ਨਗਰ ਕੀਰਤਨ ਵੀ ਨਿਕਲ ਰਿਹਾ ਬਾਬਾ ਦੁਰਦ ਸਿੰਘ ਜੀ ਤੇ ਗੁਰਦਾ ਸਾਹਿਬ, ਜੀ ਜੀ ਧੰਨ ਸ਼੍ਰੀ ਨਿੰਮਾ ਗੁਰੂ ਨਗਰ ਗੋਬਿੰਦ ਸਿੰਘ ਕੀਰਤਨ। ਮਹਾਰਾਜ
ਪੰਜਾਬੀਆਂ ਦੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹਾਂ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਆਪੇ ਗੁਰਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹਾਂ, ਵਿਸਾਖੀ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹਾਂ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਇਹ ਨਗਰ ਕੀਰਤਨ ਸਜਾਏ ਜਾਂਦੇ ਨੇ। ਉੱਥੇ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਬਰੇਸ਼ੀਆ ਵਿਖੇ ਵੀ 30 ਅਪ੍ਰੈਲ ਨੂੰ ਜੋ ਇੱਕ ਮਹਾਨ ਨਗਰ ਕੀਰਤਨ ਵੀਆ ਕੋਰਸਿਕਾ ਤੋਂ ਪ੍ਰਾਰੰਭ ਹੋ ਕੇ ਦੁਪਹਿਰ 1 ਵਜੇ ਵੀਆ ਜਾਰਾ ਏਸੀ ਹੋਟਲ ਤੇ ਗੁਰਦੁਆਰਾ ਸੱਚਖੰਡ ਸਾਹਿਬ ਬਰੇਸ਼ੀਆ ਤੋਂ ਬਾਹਰ ਤੋਂ ਜਾਂਦਾ ਹੋਇਆ ਜੋ ਅਵੀਕੋ ਦੀ ਪਾਰਕਿੰਗ ਹੈ ਉੱਥੇ ਇਸ ਨਗਰ ਕੀਰਤਨ ਦੀ ਭਾਈ ਸਮਾਪਤੀ ਹੋਵੇਗੀ। ਤੇ ਨਗਰ ਕੀਰਤਨ ਦੇ ਅੰਦਰ ਜੇ ਮੈਂ ਸੰਗਤਾਂ ਦਾ ਉਤਸ਼ਾਹ ਦੱਸਾਂ ਭਾਈ ਸਾਹਿਬ, ਤਕਰੀਬਨ ਹਲੇ 1 ਮਹੀਨਾ ਬਾਕੀ ਹੈ ਪਰ ਸੰਗਤਾਂ ਦੇ ਅੰਦਰ ਇੰਨਾ ਪਿਆਰ ਹੈ। ਅੱਜ ਤੋਂ ਤਕਰੀਬਨ 1 ਵੀਕ ਪਹਿਲਾਂ ਹੀ ਆਉਣੀਆਂ ਸੰਗਤਾਂ ਸਾਡੇ ਕੋਲ, 71 ਹੋਣੀਆਂ ਸੰਗਤਾਂ। ਬਾਬਾ ਜੀ ਜੇ ਕੋਈ ਪਾਲਕੀ ਦੀ ਸੇਵਾ ਕਰਦਾ, ਬਾਬਾ ਜੀ ਇਸ ਤਰ੍ਹਾਂ ਪਾਲਕੀ ਦੀ ਸੇਵਾ ਅੱਜ ਕਿਸ ਤਰੀਕੇ ਨਾਲ ਕੀਤੀ ਜਾਵੇ ਇਸ ਵਾਰ। ਜੇ ਕੋਈ ਲੰਗਰਾਂ ਦੀ ਸੇਵਾ ਕਰਦਾ ਭਾਈ ਸਾਹਿਬ, ਲੰਗਰਾਂ ਦੀ ਸੇਵਾ ਸੀ ਕਿੱਥੇ ਸਟਾਲ ਲਾਣਾ। ਸੋ ਸੰਗਤਾਂ 'ਚ ਬੜਾ ਉਤਸ਼ਾਹ ਹੈ ਭਾਈ ਸਾਹਿਬ, ਸੰਗਤਾਂ 'ਚ ਬੜਾ ਚਾਅ ਹੈ ਵੀ ਨਗਰ ਕੀਰਤਨ ਪ੍ਰਤੀ। ਅਵਿਕੋ ਦੀ ਪਾਰਕਿੰਗ ਵਿਖੇ ਜਿੱਥੇ ਸਮਾਪਤੀ ਹੋਣੀ ਹੈ, ਮੈਂ ਤੁਹਾਨੂੰ ਹੋਰ ਇੱਕ ਬੇਨਤੀ ਕਰਦੇ ਹਾਂ, ਉੱਥੇ ਹੈਲੀਕਾਪਟਰ ਦੇ ਦੁਆਰਾ ਜੋ ਸਮਾਪਤੀ ਵੇਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਤਿਕਾਰ ਨੂੰ ਕਾਇਮ ਰੱਖਦੇ ਹਾਂ, ਫੁੱਲਾਂ ਦੀ ਵਰਖਾ ਸੰਗਤਾਂ ਤੇ ਗੁਰੂ ਸਾਹਿਬ ਤੇ ਕੀਤੀ ਜਾਏਗੀ। ਵਾਹ, ਬਹੁਤ ਖੁਸ਼ੀ ਵਾਲੀ ਗੱਲ ਹੈ। ਸੰਗਤ ਜੀ, ਜਿਸ ਤਰ੍ਹਾਂ ਮੈਂ ਦੱਸਦਾ ਜਾਵਾਂ ਕਿ ਜੋਰ ਦੀ ਸੰਗਤ ਇਸ ਵੇਲੇ ਬਹੁਤ ਸੁਣ ਰਹੀ ਹੈ, ਸ਼ੋਰ ਦੇਖ ਰਹੀ ਹੈ। ਜਿਸ ਤਰ੍ਹਾਂ ਪਹਿਲਾ ਨਗਰ ਕੀਰਤਨ ਇਸੇ ਜਗ੍ਹਾ ਤੋਂ ਆਰੰਭ ਹੋਇਆ ਸੀ ਸਨ 2001 ਦੇ ਵਿੱਚ, ਤੇ ਸਾਲ 22 ਹੋ ਗਿਆ ਨਿਕਲਦਿਆਂ ਨੂੰ, ਯਾਦ ਕਿ ਵੀ ਨਿਕਲਣਾ ਹੁਣ ਫਿਰ 15 ਅਪ੍ਰੈਲ ਨੂੰ ਵੀ ਗੁਰਦਾਸ ਸਿੰਘ ਸਾਹਿਬ ਫਲਹਿਰੋ ਤੋਂ। ਪਰ ਜੀ ਜੀ ਇਸੇ ਜਿਹੜੀ ਪਾਲਕੀ ਸਾਹਿਬ ਦੀ ਤਿਆਰੀ ਹੁੰਦੀ ਸੀ, ਤਿਆਰੀ ਕਰਦੇ ਸਨ ਮੇਰੇ ਵੀ ਸਤਿਕਾਰਯੋਗ, ਅਸੀਂ ਇਕੱਠੇ ਰਹਿੰਦੇ ਰਹੇ, ਉਹ ਅੱਜ ਕੱਲ੍ਹ ਇੰਡੀਆ ਚਲੇ ਗਏ ਨੇ, ਬਲਕਾਰ ਸਿੰਘ ਮਾਂਡੀ। ਜੀ ਜੀ ਉਹ ਆਪਣੀ ਕੰਪਨੀ ਕੰਮ ਕਰਦੇ ਸੀ, ਉਹ ਆਪਣੇ ਗੋਰਿਆਂ ਦੀ ਗੱਡੀ ਲੈ ਕੇ ਆਉਂਦੇ, ਅੱਜ ਉਹ ਭਾਵੇਂ ਇੰਡੀਆ ਚਲੇ ਗਏ ਨੇ, ਉਸ ਗੱਡੀ ਪਾਲਕੀ ਉਸੇ ਵਿੱਚ ਸੁਯੋਭ ਧੋ ਕੇ ਗੁਰੂ ਸਾਹਿਬ ਉਸ ਸ਼ਹਿਰ ਦੀਆਂ ਪਰਿਕਰਮਾ ਕਰਕੇ ਉਹ ਪਾਰਕ ਦੇ ਜਾਣ। ਉਸ ਮੇਰੇ ਵੀਰ ਨੇ ਬਲਕਾਰ ਸਿੰਘ ਮਾਂਡੀ ਨੇ ਉਸ ਗੋਰਿਆਂ ਦੇ ਨਾਲ ਐਡਾ ਬਿਹੇਵ ਸੋਹਣਾ ਕੀਤਾ ਸੀ, ਉਹ ਭਾਵੇਂ ਚਲੇ ਵੀ ਗਏ ਨੇ ਪਰ ਇਹੋ ਜਿਹੀ ਫੁੱਲਾਂ ਦਾ ਉਹਨੂੰ ਖੁਸ਼ਬੂ ਦੇ ਗਏ ਨੇ। ਅੱਜ ਵੀ ਉਹ ਮਤਲਬ ਕਿ ਉਹਨਾਂ ਸੰਗਤਾਂ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਕਹਿਣ ਦੇ ਨਾਲ ਸਿੱਖਾਂ ਨਾਲ ਇੰਨਾ ਪਿਆਰੇ ਪ੍ਰੇਮ ਕਰਦੇ, ਅੱਜ ਵੀ ਆਪ ਬਿਨਾਂ ਕਹਿਣ ਤੋਂ ਪਾਲਕੀ ਸਜਾਉਣ ਵਾਸਤੇ ਗੱਡੀ ਆਪਣੀ ਲੈ ਕੇ ਆਉਂਦੇ ਨੇ। ਇਹਨੂੰ ਕਹਿੰਦੇ ਨੇ ਗੁਣਾਂ ਦੀ ਸਾਂਝ, ਚੰਗੇ ਕੰਮ ਕੀਤੇ ਉੱਤੇ ਬੰਦਾ ਯਾਦ ਰੱਖਦਾ। ਸ਼ਾਬਾਸ਼, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਜਦੋਂ ਮੈਂ ਬਰੇਸ਼ੀਆਂ ਦੀ ਸੰਗਤਾਂ ਨਾਲ ਗੱਲ ਕਰਦਾ ਤਾਂ ਮੈਂ ਹਿਸਾਬ ਦਾ ਉੱਥੇ ਪਹੁੰਚ ਜਾਂਦਾ ਹੁੰਦਾ, ਕਿਉਂਕਿ 2 ਦਹਾਕੇ ਉੱਥੇ ਰਹਿ ਕੇ ਆਏ ਹਾਂ, ਬੜਾ ਮਨ ਨੂੰ ਚਾਅ ਹੈ। ਔਰ ਬਾਬਾ ਜੀ ਤੁਸੀਂ ਇਹ ਦੱਸੋ ਕਿ ਜੁੱਸਾ ਹੁਣ ਬੱਚਿਆਂ ਨੂੰ ਅੱਗੂ ਪਾਪਾ ਬਾਣੀ ਨਾਲ ਜੋੜਨਾ ਹੈ, ਗੁਰਸਿੱਖੀ ਦਾ ਬੋਲਬਾਲਾ ਤਾਂ ਹੀ ਹੋਏਗਾ, ਸਿੱਖੀ ਸਰੂਪ ਨਾ ਹੋ ਜਾਏਗਾ ਤੇ ਉਹਦੇ ਨਾਲ ਇਕੱਲੀ ਗੱਲ ਨੀ ਬਣਨੀ। ਬੱਚੇ ਬਾਣੀ ਪੜ੍ਹਨ ਵਾਸਤੇ ਪੰਜਾਬੀ ਦਾ ਪ੍ਰਬੰਧ ਕੀਤਾ, ਕੀ ਗੱਲਬਾਤ ਹੈ, ਚੱਲਦਾ ਪਿਆ ਕਿ ਨਹੀਂ ਚੱਲਦਾ? ਦੇਖੋ ਜੀ, ਆਪਾਂ ਹਰ ਐਤਵਾਰ ਜਿਹੜਾ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ, ਜਿੱਥੇ ਦਰਬਾਰ ਸਾਹਿਬ ਦੇ ਅੰਦਰ ਦੀਵਾਨ ਹਾਲ ਦੇ ਅੰਦਰ ਦੀਵਾਨ ਸਜਾਏ ਜਾਂਦੇ ਨੇ, ਜਿਹੜਾ ਵਿਰਾਗੀ ਜਥਾ ਆਉਂਦਾ ਹੈ ਜਾਂ ਕੀਰਤਨੀ ਜਥਾ ਆਉਂਦਾ ਹੈ, ਉਹ ਸੰਗਤਾਂ ਨੂੰ ਗੁਰਮਤ ਵਿਚਾਰਾਂ ਦੇ ਨਾਲ ਗੁਰ ਇਤਿਹਾਸ ਦੇ ਨਾਲ ਜੋੜਦਾ ਹੈ ਭਾਈ ਸਾਹਿਬ। ਉੱਥੇ ਮੈਂ ਤੁਹਾਨੂੰ ਦੱਸਣਾ ਚਾਹਾਂ, ਨਾਲ ਦੇ ਨਾਲ ਅਸੀਂ ਜਿਹੜੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਪੰਜਾਬੀ ਦਾ ਨਹੀਂ ਪਤਾ, ਕਿਉਂਕਿ ਜਿਹੜੇ ਬੱਚੇ ਇਸ ਧਰਤੀ ਤੇ ਜਨਮ ਲਿਆ ਜਿਨ੍ਹਾਂ ਨੇ, ਉਹਨਾਂ ਨਾਲ ਕੋਈ ਪੰਜਾਬੀ ਦਾ ਵਾਹ ਵਾਸਤਾ ਨਹੀਂ। ਉਹ ਸ਼ੁਰੂ ਤੋਂ ਜਿਸ ਸਮੇਂ ਜਨਮ ਹੋਇਆ ਉਹਨਾਂ ਦਾ ਭਾਈ ਸਾਹਿਬ, ਉਹ ਇੱਥੇ ਦੇ ਇਟਾਲੀਅਨ ਸਕੂਲਾਂ ਦੇ ਅੰਦਰ ਪ੍ਰਵੇਸ਼ ਕਰ ਗਏ। ਇੱਕ ਬੜੀ ਸਾਡੀ ਸਿੱਖ ਕੌਮ ਦੀ ਵੱਡੀ ਘਾਟ ਹੈ, ਮਾਫ਼ ਕਰਨਾ, ਵੀ ਅਸੀਂ ਘਰਾਂ ਦੇ ਅੰਦਰ ਵੀ ਪੰਜਾਬੀ ਨਹੀਂ ਬੋਲਦੇ। ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੀਆਂ ਸਿੱਖ ਸੰਗਤਾਂ ਨੂੰ ਕਹਿਣਾ, ਭਾਵੇਂ ਕੋਈ ਫਰਾਂਸ ਰਹਿ ਰਿਹਾ, ਭਾਵੇਂ ਕੋਈ ਪੁਰਤਗਾਲ ਰਹਿ ਰਿਹਾ, ਭਾਵੇਂ ਕਿਸ ਜਗ੍ਹਾ ਦੇ ਅੰਦਰ ਵੀ ਇੰਗਲੈਂਡ ਵੀ ਰਹਿ ਰਿਹਾ, ਜਿੱਥੇ ਵੀ ਰਹਿ ਰਿਹਾ, ਭਾਈ ਤੁਸੀਂ ਉੱਥੇ ਦੀ ਬੋਲੀ ਨੂੰ ਸਦਕੇ ਸਿੱਖੋ। ਮੈਂ ਵਾਰੇ ਜਾਵਾਂ, ਤੁਸੀਂ ਉੱਥੇ ਦੀ ਬੋਲਿਆ, ਸਿੱਖ ਨੂੰ ਚਾਹੀਦਾ ਵੀ ਇਹ, ਸਿੱਖ ਦਾ ਨਾਮ ਵੀ ਇਸੇ ਕਰਕੇ ਰੱਖਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਵੀ ਸਿੱਖ ਸਿੱਖਣਾ। ਤੇ ਦੇਖੋ, ਪਰ ਉਹ ਘਰ ਦੇ ਅੰਦਰ ਅਸੀਂ ਇਹੋ ਜਿਹਾ ਮਾਹੌਲ ਰੱਖੀਏ ਵੀ ਘਰ ਦੇ ਅੰਦਰ ਘੱਟੋ ਘੱਟ ਸਾਡੇ ਪੰਜਾਬੀ ਬੋਲੀ ਜਾਵੇ। ਤੁਸੀਂ ਪੁੱਛਿਆ ਵੀ ਪੰਜਾਬੀ ਬਾਰੇ ਵੀ ਬੱਚਿਆਂ ਨਾਲ ਕਿਵੇਂ ਗੱਲਬਾਤ ਕੀਤੀ ਜਾਂਦੀ, ਪੰਜਾਬੀ ਹਰ ਐਤਵਾਰ ਅਸੀਂ, ਸਾਡੇ ਕੋਲ ਭੈਣ ਜੀ ਆਉਂਦੀਆਂ ਨੇ 2-3, ਜਿਹੜੇ ਬੱਚਿਆਂ ਨੂੰ ਪੰਜਾਬੀ
ਉੜੇ ਅੜੇ ਤੋਂ ਲੈ ਕੇ ਗੁਰੂ ਦੇ ਇਤਿਹਾਸ, 10 ਗੁਰੂ ਸਾਹਿਬਾਨਾਂ ਦੇ ਨਾਮ, 5 ਪਿਆਰਿਆਂ ਦੇ ਨਾਮ, 4 ਵੈਰੀ ਗੁੱਡ ਸਾਹਿਬਜ਼ਾਦਿਆਂ ਦੇ ਨਾਲ, ਜਿਹੜੀ ਵਿਸ਼ੇਸ਼ ਜਾਣਕਾਰੀ ਹੈ, ਜਿਹੜੀ ਸਾਡੇ ਬੱਚਿਆਂ ਨੂੰ ਅੱਜ, ਜਿਹੜੇ ਸਾਡੇ ਬੱਚੇ ਇਸ ਚੀਜ਼ਾਂ ਤੋਂ ਦੂਰ ਹੋ ਰਹੇ ਨੇ, ਸਾਡੇ ਬੱਚਿਆਂ ਨੂੰ ਹਾਂਜੀ ਨਹੀਂ ਪਤਾ, ਸਾਡੇ ਬੱਚਿਆਂ ਨੂੰ ਛੱਡੋ ਮਾਫ਼ ਕਰਨਾ, ਕਈ ਪ੍ਰਬੰਧਕਾਂ ਨੂੰ ਵੀ ਇਹੋ ਜਿਹੀ ਗੱਲ ਦਾ ਨਹੀਂ ਪਤਾ ਨਹੀਂ ਪਤਾ ਵੀ ਜੀ। ਸਾਡੇ ਗੁਰੂ ਸਾਹਿਬਾਨਾਂ ਦਾ ਕੀ ਨਾਮ ਹੈ, ਸਾਡੇ 5 ਪਿਆਰਿਆਂ ਦਾ ਕੀ ਨਾਮ ਹੈ, 4 ਸਾਹਿਬਜ਼ਾਦਿਆਂ ਦਾ ਕੀ ਨਾਮ ਹੈ। ਸੋ ਇਹ ਸੰਗਤਾਂ ਦਾ, ਮੈਂ ਫਿਰ ਦੁਬਾਰਾ ਦੱਸਦਾ, ਸਾਡੇ ਪ੍ਰਬੰਧਕਾਂ ਦਾ ਬੜਾ ਤਗੜਾ ਉਪਰਾਲਾ ਹੈ ਜੀ, ਤੇ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਮਹਾਂਪੁਰਸ਼ਾਂ ਦੀ ਕਿਰਪਾ ਹੈ। ਤੇ ਹਰ ਐਤਵਾਰ 10 ਵਜੇ ਤੋਂ ਲੈ ਕੇ 12 ਵਜੇ ਤੱਕ ਪੰਜਾਬੀ ਦੀ ਕਲਾਸ ਲਗਾਈ ਜਾਂਦੀ ਹੈ। ਤੇ ਜਦੋਂ ਹੁਣ ਗਰਮੀਆਂ ਦੇ ਵਿੱਚ, ਤੁਹਾਨੂੰ ਪਤਾ ਹੈ, ਤੁਸੀਂ ਇੱਥੇ ਰਹਿ ਕੇ ਗਏ ਹੋ, 3 ਮਹੀਨੇ ਦੀਆਂ ਛੁੱਟੀਆਂ ਹੁੰਦੀਆਂ। ਅਸੀਂ ਹਰ ਸਾਲ ਕੋਈ ਨਾ ਕੋਈ ਵਿਸ਼ੇਸ਼ ਸਮਾਗਮ ਰੱਖਣੇ ਆ, ਜਿੱਥੇ ਬੱਚਿਆਂ ਨੂੰ ਜੋੜਿਆ ਜਾਂਦਾ ਹੈ। ਜ਼ਿਆਦਾ ਨਹੀਂ ਤੇ ਮਹੀਨਾ 2 ਅਸੀਂ ਸਮਾਗਮ ਇਹੋ ਜਿਹਾ ਰੱਖਣੇ ਆ, ਜਿੱਥੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ, ਜਿਵੇਂ ਪ੍ਰਸ਼ਨੋਤਰੀ ਦੀ ਕਿਤਾਬਾਂ ਆਉਂਦੀਆਂ ਨੇ, ਵੀ ਗੁਰੂ ਹਾਂਜੀ ਗ੍ਰੰਥ ਸਾਹਿਬ ਮਹਾਰਾਜ ਦੀਆਂ ਦੇ ਅੰਦਰ ਕਿੰਨੇ ਅੰਗ ਨੇ, ਕਿਹੜੇ ਗੁਰੂ ਸਾਹਿਬਾਨ ਦੀ ਕਿੰਨੀ ਬਾਣੀ ਹੈ, ਕਿੰਨੇ ਸਲੋਕ ਨੇ, ਜਿਹੋ ਜਿਹਾ ਬੱਚਾ ਹੈ, ਜਿਹੋ ਜਿਹੀ ਉਹਦੀ ਉਮਰ ਹੈ, ਉਹਦੇ ਮੁਤਾਬਿਕ ਉਹਨੂੰ ਉਹੋ ਜਿਹਾ ਸਿਲੇਬਸ ਦਿੱਤਾ ਜਾਂਦਾ। ਫਿਰ ਉਹ ਤਿਆਰੀ ਕਰਦੇ ਨੇ, ਇੱਕ ਦਿਨ ਟੈਸਟ ਹੁੰਦਾ ਹੈ, ਫਿਰ ਜਿਹੋ ਜਿਹਾ ਉਹਨਾਂ ਦਾ ਹੋਵੇ, ਉਹਨਾਂ ਦਾ ਉਤਸ਼ਾਹ ਪ੍ਰਤੀ ਉਹਨਾਂ ਨੂੰ ਸਨਮਾਨ ਵੀ ਕੀਤਾ ਜਾਂਦਾ। ਬਹੁਤ ਚੰਗੀ ਗੱਲ ਹੈ ਜੀ ਇਹ ਸੰਗਤ ਜੀ, ਗੱਲ ਫਿਰ ਮੇਰੀ ਉੱਥੇ ਦੀ ਗੁਣਾਂ ਦੀ ਸਾਰ ਚੰਗੀ ਗੱਲ। ਸਭ ਤੋਂ ਵੱਡਾ ਸਾਡਾ ਸਿੱਖ ਚੰਨ ਦਾ ਗੁਰਦੁਆਰੇ ਵਿੱਚ ਜਾਣ ਦਾ ਮਤਲਬ ਇਹੋ ਹੀ ਕਿ ਮੇਨ ਮਨੋਰਥ, ਅਸੀਂ ਜਿੰਨੇ ਸਾਡੀ ਸਿੱਖ ਫੁਲਵਾੜੀ ਕੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ। ਗੁਰਬਾਣੀ ਨਾਲ ਕਿਵੇਂ ਜੋੜਨਗੇ ਬੱਚਿਆਂ ਨੂੰ? ਅਸੀਂ ਆਪ ਤਰੀਕੇ ਨਾਲ ਦੱਸਾਂਗੇ, ਸ਼ਰਧਾ ਭਾਵਨਾ ਵੀ ਬਣਾਵਾਂਗੇ, ਪੰਜਾਬੀ ਬੋਲਾਂਗੇ ਘਰ। ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਸਾਨੂੰ ਘਰ ਪੰਜਾਬੀ ਬੋਲਣੀ ਚਾਹੀਦੀ, ਬਹੁਤ ਵਧੀਆ ਬੋਲਣੀ ਚਾਹੀਦੀ, ਪਰ ਅਸੀਂ ਵੀ ਇੱਥੇ ਹੀ ਵਿਚਰਨੇ ਆ, ਉੱਥੇ ਹੀ ਵਿਚਰਦੇ। ਉੱਥੇ ਘਰ ਦੇ ਕਈ ਬਹੁਤ ਟਾਹਲੀਆਂ ਬੋਲ ਚੁੱਕੇ ਅਸੀਂ, ਸਾਡੀ ਪੀੜ੍ਹੀ ਉਹਦੇ ਨਵੀਂ ਆਈ ਸੀ, ਸਾਨੂੰ ਉਹਦੀ ਟਾਹਲੀਆਂ ਬਹੁਤ ਘੱਟ ਆ ਸਾਡੇ ਹਾਲ ਦਿਆਂ ਨੂੰ। ਹੁਣ ਗਾਂ ਜਿਹੜੇ ਬੱਚੇ ਬਣੇ ਉਹਨਾਂ ਦੇ ਗਾਂ ਬੱਚੇ ਬਲਦੇ ਬਣੇ ਨੇ, ਉਹ ਪੋਤਰਿਆਂ ਨਾਲ ਬਹੁਤ ਟਾਹਲੀਆਂ ਬੋਲਦੇ ਨੇ, ਇਹ ਗੱਲ ਇਹ ਠੀਕ ਨਹੀਂ ਹੈਗੀ। ਹਾਂ ਬੋਲੋ ਜ਼ਰੂਰ, ਸ਼ਾਬਾਸ਼ ਬਾਹਰ ਬੋਲੋ, ਪਰ ਘਰ ਦੇ ਵਿੱਚ ਪੰਜਾਬੀ ਬੋਲੋ। ਪੰਜਾਬੀ ਬੋਲਣਾ ਕੀ ਹੋਏਗਾ, ਬੱਚਾ ਪੰਜਾਬੀ ਬੋਲੇਗਾ, ਸਾਡਾ ਵਿਰਸਾ ਕਾਇਮ ਬਿਲਕੁਲ ਰਹੇਗਾ, ਸਾਡੀ ਜਿਹੜੀ ਮਤਲਬ ਕਿ ਐਡੀਆਂ ਨੀਆਂ ਮਤਲਬ ਕਿ ਸਾਡੇ ਪੁਰਖਿਆਂ ਨੇ, ਸਾਡੇ ਪੁਰਖਿਆਂ ਜ਼ਬਾਨਾਂ ਜਿਹੜੇ ਸ਼ਬਦ ਸੀ ਸਾਰੇ ਗਵਾਚਦੇ ਪੈਣ। ਕਿਸੇ ਨੂੰ ਕਹੋ ਇੱਕ ਭੁੰਜੇ ਡੇ ਪੈ ਕੇ ਕਹਿੰਦਾ ਭੁੰਜੇ ਕਿਹਨੂੰ ਕਹਿੰਦੇ, ਇਹ ਕੀ ਭੁੰਜੇ ਕੌਣ, ਕੀ ਹੋਇਆ, ਕੀ ਹੁੰਦਾ ਹੈ ਨੀਗਾ। ਬਹੁਤ ਇਹੋ ਜਿਹੀਆਂ ਸਾਡੀਆਂ ਜ਼ਬਾਨਾਂ ਗਵਾਚਦੀਆਂ ਪਈਆਂ, ਤੇ ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਬੜੀ ਕਿਰਪਾ ਕੀਤੀ, ਅਸੀਂ ਆਪਣਾ ਪਛੋਕੜ ਨਾ ਭੁੱਲੀਏ। ਤੇ ਪੰਜਾਬੀ ਦੀ ਕਲਾਸ ਮੈਂ ਇਹ ਕਹਾਂਗਾ ਇੱਕ ਦੀਪ ਜਾਇਬ ਸਾਹਿਬ ਪਹੁੰਚ ਛਿਰਾ ਵੀ ਲੱਗਿਆ ਕਰੇ, ਮੇਰੇ ਮੇਰੇ ਸਤਿਕਾਰ ਦਿਓ ਮੁਲਤਾਨੀ ਸਾਹਿਬ ਮੇਰ ਸਿੰਘ ਸਾਹਿਬ ਜੀ ਨੂੰ ਕਿਹੋ ਪਾਵੇ, ਸਾਡਾ ਸੁਨੇਹਾ ਸਿੱਖ ਚੈਨਲ ਨੂੰ ਕਿ ਜ਼ਰੂਰ ਕਲਾਸਾਂ ਵੱਧ ਤੋਂ ਵੱਧ ਲਾਓ ਤੇ ਸਾਡੇ ਸਿੱਖ ਚੈਨਲ ਨੂੰ ਬੁਲਾਓ, ਅਸੀਂ ਪੂਰੀ ਤੁਹਾਡਾ ਮਤਲਬ ਕਿ ਜਿਹੜਾ ਪੂਰਾ ਗੁਰਦਾਸ ਦਾ ਪ੍ਰੋਗਰਾਮ ਪੂਰੇ ਵਰਲਡ ਵਿੱਚ ਦਿਖਾਵਾਂਗੇ। ਪੂਰੇ ਇਸ ਵੇਲੇ ਸਿੱਖ ਚੈਨਲ ਬਹੁਤ ਪ੍ਰਾਈਮ ਟਾਈਮ ਬਹੁਤ ਵਧੀਆ, ਪੂਰਾ ਤੁਹਾਨੂੰ ਦੇਖ ਰਹੀ ਹੈ, ਤੁਹਾਡੀ ਗੱਲਾਂ ਬਾਤਾਂ ਵੀ ਸੁਣ ਰਹੀ ਹੈ, ਬੜੀ ਮਨ ਵਿੱਚ ਚਾਓ ਹੈ, ਖਾਸ ਕਰਕੇ ਮੇਰਾ ਤਾਂ ਬਹੁਤ ਮਨ ਵਿੱਚ ਚਾਓ ਹੈ ਕਿ ਜਦੋਂ ਗ੍ਰੰਥੀ ਸਾਹਿਬਾਨ ਨਾਲ ਪ੍ਰਬੰਧਕਾਂ ਨਾਲ ਗੱਲ ਕਰੀ ਦੀ, ਉੱਥੇ ਦੇ ਹਾਲਾਤਾਂ ਦੀ ਗੱਲ ਕਰੀ ਦੀ, ਤੇ ਆਪਾਂ ਚਲੋ ਇਹ ਲੰਗਰਾਂ ਤੱਕ ਕੱਲੇ ਸ਼ਿਮਲਾ ਰਹਿ ਜਾਈਏ, ਲੰਗਰ ਤੇ ਘਰ ਵੀ ਛਕੀਦਾ, ਪਰ ਜਿਹੜੀ ਸਭ ਸੰਗਤ ਜਿਹੜੀ ਸੱਤ ਸੰਗਤ ਕਰਨੀ ਨਾ, ਰਾਮ ਕਲੀ ਮਹੱਲਾ ਪੰਜਵਾਂ, ਰਾਮ ਕਲੀ ਰਾਜਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕੋਟ ਜਨਮ ਭ੍ਰਮ ਭ੍ਰਮ ਆਇਓ ਵੱਡੇ ਭਾਗ ਸਾਧ ਸੰਗ ਪਾਇਓ, ਬਿਨ ਗੁਰ ਪੂਰੇ ਨਾਹੀ ਉਧਾਰ, ਬਾਬਾ ਨਾਨਕ ਆਖਾ ਇਹੋ ਵਿਚਾਰ, ਇਹੋ ਬਾਬਾ ਨਾਨਕ। ਹਾਂਜੀ ਇਹ ਜਿਹੜੀ ਸਾਧ ਸੰਗਤ ਕਰਨੀ, ਉਸ ਤੋਂ ਬਾਅਦ ਆਪਾਂ ਬੱਚਿਆਂ ਨੂੰ ਉਹਨਾਂ ਜੋੜਨਾ, ਇਹਦੇ ਵਰਗਾ ਸੰਗਤ ਜੀ ਫਲ ਨਹੀਂ ਮਿਲ ਸਕਦਾ, ਬਹੁਤ ਵੱਡੀ ਗੱਲ ਹੈ। ਹੋਰ ਬਾਬਾ ਜੀ ਤੁਸੀਂ ਉੱਥੇ ਦੀਆਂ ਮਤਲਬ ਕਿ ਜ਼ਿਆਦਾ ਰਹਿੰਦੇ ਹੋ, ਹੋਰ ਕੋਈ ਚੰਗਿਆਈਆਂ ਸੰਗਤਾਂ ਜ਼ਰੂਰ ਸਾਂਝੀਆਂ ਕਰੋ, ਗੁਰਦਾਸ ਸਾਹਿਬ ਦੀਆਂ ਜਿਸ ਤਰ੍ਹਾਂ ਸੰਗਤਾਂ ਆਉਂਦੀਆਂ ਨੇ। ਔਰ ਮੈਂ ਕਹਾਂਗਾ ਇੱਕ ਗੱਲ ਹੋਰ ਬਾਬਾ ਜੀ, ਤੁਹਾਨੂੰ ਸਾਂਝੀ ਕਰਦਾ ਜਾਂ ਸੰਗਤਾਂ ਸਿੱਖ ਚੰਨ ਦੇਖ ਰਹੀਆਂ ਸਾਹਿਬ ਦੇ ਘਰ ਘਰ ਦੇ ਵਿੱਚ, ਮੇਰੀ ਹੱਥ ਜੋੜ ਕੇ ਬੇਨਤੀ ਸੰਗਤਾਂ ਨੂੰ ਕਿ ਗੁਰਦੁਆਰਾ ਸਾਹਿਬ ਜਾਣਾ ਜਾਣਾ, ਜਰਾਬਾਂ ਪਾ ਕੇ ਨਾ ਜਾ। ਸਾਡੇ ਜਦੋਂ ਅਸੀਂ ਪੁਰਾਤਨ ਟਾਈਮ ਦੇ ਵੀਰੇ, ਪੁਰਾਤਨ ਟਾਈਮ ਸਾਡਾ ਹੋ ਵੀ ਗਿਆ ਤਾਂ ਸਾਨੂੰ ਹੁਣ ਦਿਖਦਾ ਪਿਆ, ਹੁਣ ਦੀਆਂ ਗੱਲਾਂ ਨੇ, 98 ਵਿੱਚ ਗੁਰਦੁਆਰਾ ਸਾਹਿਬ ਖੋਲਿਆ ਤੇ ਬਾਹਰ ਇੱਕ ਬਣਾਈ ਸੀ ਛੋਟੀ ਜਿਹੀ ਮਤਲਬ ਕਿ ਝਬਾਚਾ ਜਿਹਾ ਬਣਾਇਆ, ਉੱਥੇ ਪੈਰ ਸੁੱਚੇ ਕਰਕੇ ਜਾਂਦੇ ਸੀ ਕੰਮੀ ਸਾਰੇ। ਹਾਂਜੀ ਹਾਂ ਚਰਨ ਗੰਗਾ। ਅੱਜ ਕੱਲ ਜਰਾਬਾਂ ਪਾ ਕੇ ਜਾਂਦੇ ਨੇ, ਜਰਾਬਾਂ ਖੇਰੇ ਕਈ ਕਈ ਦਿਨਾਂ ਦੀਆਂ ਬੂਟਾਂ ਵੀ ਪਾਈਆਂ, ਕਿੰਨੀ ਸਮੈਲ ਆਉਂਦੀ ਹੈ। ਜੇ ਆਪਾਂ ਗੁਰੂ ਸਾਹਿਬ ਦੇ ਕੋਲ ਮੱਥਾ ਟੇਕਣਾ, ਖੁਸ਼ਬੂ ਨਹੀਂ ਦੇ ਸਕਦੇ ਸੰਗਤਾਂ ਨੂੰ, ਬੋ ਵੀ ਨਹੀਂ ਦੇਣੀ ਚਾਹੀਦੀ। ਤੁਸੀਂ ਗਿਆਨੀ ਜੀ ਕੀ ਕਹੋਗੇ ਇਸ ਵਿਸ਼ੇ, ਤੁਹਾਡੇ ਕਿਸ ਤਰ੍ਹਾਂ ਕੀ ਜਾਂਦਾ ਕੋਈ ਜਰਾਬਾਂ ਪਾ ਕੇ? ਹਾਂਜੀ ਜਿਹੜਾ ਗੁਰੂ ਸਾਹਿਬ ਦਾ ਸਤਿਕਾਰ ਹੈ ਨਾ, ਹਾਂਜੀ ਉਹਦੇ ਚ ਆਪਾਂ ਨੂੰ ਸਭ ਕੁਝ ਮਿਲਣਾ।
जे आपां घर दे अंदर जे मैं गल करिए अपने माँ प्यो का सत्कार ना करांगे तो फिर साढ़े पल्ले कुछ नहीं रहना। तो गुरु साहिब के सत्कार नूं कायम रखदिआं जिस समय आपां गुरु साहिब के दरबार साहिब अंदर गुरु की नगरी के अंदर हदूद होना है हाजिर होना है उस समय जिवें तुसीं बड़ा एक सोहनी गल कीती है बड़ी मैं ज़्यादा ये गल देखदा वा भी संगता दे अंदर एक जराबा एक टोपी पा के आना ते गुरु गोबिंद सिंह महाराज जी का यह हुक्म भी है जो सिख सिर टोपी तरै सात जन्म कुश्ती होए मरै। देखो किन्ने करड़े जवाब ने किन्ने करड़ी हदायत की गुरु गोबिंद सिंह महाराज जी ने। ते भाई मैं संगतां नूं तुहाडे चैनल राही भी दसना चाहुंना पर इत्थे भी असी देखो विशेष तौर पर लिख के भी लाया होया ते संगत जिहड़ी जराबा पा के आंदे ने उन्हां नूं समझाई दा भी है भावें जराबा नहीं भी तुसी पा के आंदे बूट नहीं भी पा के आंदे ना पर गुरु साहिब दे जदों अंदर आउणा है ना बाहर आपां रस्तिया तों चलदे आउणा है पता नहीं साडा कित्थे कित्थे हाथ लगने ने कित्थे कित्थे पैर लगने ने ते साडे जे इस गुरद्वारा साहिब की गल की जाए तो बाहर चरण गंगा बनाई हुई है ते हाथ धोने लई टैंक बनाया होया पहला हाथ धोवो ते चरण गंगा च पैर धो के एक ते बंदा जदों पैर धोंदा है ना बंदे दी अखां खुलदियां। मैं उस्ताद जी सानू दस्या करदे सी जे मैं पुरानी गल दसां वो कहिंदे भी जदों सवेरे सिंह उठदा है ना वो एक सिंह ने पुछया बाबा जी केस वाहने क्यों जरूरी ने वो कहण लग्या भी केस जदों असीं वाहने आ ना कंघे दे नाल ते सिख दे अंदर एक जज्बा आंदा है सिख दे अंदर थोड़ा उगड़दा है जिवें कई बार सुस्ती पई हुंदी ना हर रोज सिख नूं केस वाहण दा क्यों हदायत कीती गई इस तरह भी जदों आपां बाहर तों चल के आने आ एक साडा मन निर्मल हो जांदा हथ पैर धोने पंज इशनाने अज ते इत्थे चलो आपां थोड़े देशां च इहो जिहां च आ गए सरोवर नहीं है नहीं ते पंज इशनाने करके पहला पुराने समयां दे अंदर जां इशनान करके जिहड़े साडे बजुर्ग सी जदों उहनां कोल पता लगदा मैं इसे करके कहना भी जिहड़े साडे बच्चे ने ना असीं माया दे नाल बड़ा ज़्यादा जुड़ गए भाई साहब ते साडे बच्चिआं नूं चाहीदा है साडे जिहड़े सिख ने ना जिहड़े बजुर्ग ने उहनां नूं चाहीदा बच्चिआं नूं इंडिया की धरती ते लै के जाणा सचखंड श्री हरिमंदर साहिब महाराज जी उत्थे दे दर्शन कराने उत्थे दे इतिहास बारे दसना छोटे साहिबजादियां दे इतिहास बारे दसना वड्डे साहिबजादे किवें चमकौर की गढ़ी के अंदर शहादत पाई है किन्नी उम्र सी उन्हां दी की कीता है वो जिवें तुसीं हुण दस्सिया भी भुंजे डिग गया भुंजे का ही नहीं पता उन्हां नूं कई इहो जिहे वर्ड ने कई इहो जिहियां गल्लां ने भी जिहड़ा बच्चिआं नूं अज दे बच्चिआं नूं पता ही नहीं वो पुछदे ने की ने क्योंकि असीं इत्थे ही रह चुके हाँ जो इतों लैके नहीं ना जावे तो उस समय उन्होंने नहीं पता चलना तो जेकर अंदर भी जाना है असी बाहर स्पैशल तौर पर रुमाल भी रखे हुए ने जे कोई केसाधारी है तो दस्तार बन के आता बड़ी खुशी की गल है उसके हल तो देख के भी रूह खुश होंगी है पर जे कोई केस कतल करवाए ने जिन्होंने मैं उन्होंने ये बेनती करांगे कि भाई जरूर सिंह सजो जिन्होंने कोई मजबूरी है कोई किसी तरह का काम यहोजा किरत यहोजी करता है चलो वो एक गल अलग है पर जिन्हां नूं कोई मजबूरी नहीं जिहड़े जाण के टावां टोल करदे ने समें नूं उन्हां नूं तुहाडे चैनल राही भी मैं बेनती करांगा ते साडे महापुरशां वल्लों भी बेनती करांगा कि भाई बाबा जी मैं इह मनुखता जीवन ए इक गल तुहानूं मैं रोक लगा साडा चैनल ते हैगा नहीं तुहाडा भी चैनल विच इह साडा सिक्खां सांझा चैनल ए साडा साडा बिलकुल बिलकुल सिक्ख चैनल सांझा चैनल हांजी हांजी बिलकुल बिलकुल ते साडा जिहड़ा सिक्ख चैनल गुरमति दी गल करदा ना ओह सांझा ही ए ਜਿਹੜਾ ਕੋਈ ਗੁਰਮਤ ਦੀ ਗੱਲ ਉਹ ਗੁਰਬਾਣੀ ਦੀ ਹੈ ਨਾ ਗੁਰਬਾਣੀ ਦੇ ਅੰਦਰ ਸਤ ਸੰਗਤ ਕੈਸੀ ਜਾਣੀ ਹੈ ਜਿੱਥੇ ਕੋ ਨਾਮ ਰਖਣ ਤੇ ਟਾਈਮ ਸਾਡਾ ਬਾਬਾ ਜੀ ਨੂੰ ਸਮਾਪਤ ਹੋ ਗਿਆ ਤੇ ਦਿਲ ਦੀਆਂ ਗਰਾਈਆਂ ਧੰਨਵਾਦ ਤੁਸੀਂ ਬਹੁਤ ਤਕੜੇ ਬੁਲਾਰੇ ਗੁਰਜੀ ਸਾਹਿਬਾਨ ਤੇ ਕਿਰਪਾ ਕਰੇ ਮਿਲਾਂਗੇ ਸਤਿਗੁਰ ਮੌਕਾ ਬਣਾਇਆ ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਵਕਤ ਆਏਗਾ ਤੇ ਤੁਹਾਨੂੰ ਗੁਰਦੁਆਰਾ ਸੱਚਖੰਡ ਈਸ਼ਵਰ ਦਰਬਾਰ ਲਾਈਵ ਦਿਖਾ ਲਾਂਗੇ ਜੋ ਅੱਜ ਬਾਬਾ ਜੀ ਨੇ ਭਜਨ ਕੀਤੇ ਸਾਹਮਣੇ ਤੁਸੀਂ ਦੇਖੋਗੇ ਬਹੁਤ ਮਨ ਖੁਸ਼ ਹੁੰਦਾ ਕਿ ਸਿਟੀ ਦੇ ਵਿੱਚ ਗੁਰਦੁਆਰਾ ਬੜਾ ਸੋਹਣਾ ਵੇਖਣ ਵਾਲਾ ਔਰ ਪ੍ਰਬੰਧਕ ਸਾਹਿਬਾਨ ਜੀ ਮੇਹਰ ਸਿੰਘ ਹੋਰੀ ਵੀਰ ਜੀ ਭਾਈ ਗੁਰਮੇਲ ਸਿੰਘ ਮੁਲਤਾਨੀ ਰੰਗਾ ਜੀ ਸਾਰਿਆਂ ਨੂੰ ਫਤਿਹ ਬੁਲਾਇਓ ਪ੍ਰਬੰਧਕਾਂ ਨੂੰ ਤੇ ਆਉਣ ਵਾਲੇ ਟਾਈਮ ਤੇ ਮਿਲਦੇ ਹਾਂ ਗੁਰ ਕਿਰਪਾ ਕਰੇ ਤੁਹਾਡਾ ਆਪਣਾ ਚੈਨਲ ਬੇਨਤੀ ਕਰੋ ਸਮੁੱਚੀਆਂ ਸੰਗਤਾਂ ਨੂੰ ਸਾਡੇ ਸਿੱਖਾਂ ਨੂੰ ਫਤਿਹ ਬੁਲਾਓ ਸਾਰਿਆਂ ਨੂੰ ਇਹ ਵੀ ਨਾਲ ਬੇਨਤੀ ਕਰੋ ਵੱਧ ਤੋਂ ਵੱਧ ਸਪੋਰਟ ਵੀ ਹਿੱਸਾ ਜੀ ਨੂੰ ਪਾ ਦਿਆ ਕਰੋ ਕੋਈ ਲਾਸਟ ਕਹਿਣਾ ਚਾਹੋ ਤੁਸੀਂ ਸੈਕਿੰਡ ਬਾਬਾ ਜੀ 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 ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਭਾਈ ਸਾਹਿਬ ਉਪਰਾਲਾ ਕਰ ਰਹੇ ਨੇ ਸਾਰੀਆਂ ਸੰਗਤਾਂ ਭਾਈ ਇਹ ਚੈਨਲ ਦਾ ਸਾਥ ਦਿਓ ਤੇ ਸਾਰੀਆਂ ਸੰਗਤਾਂ ਵੱਧ ਚੜ ਕੇ ਸਪੋਰਟ ਕਰੋ ਗੁਰੂ ਸਾਹਿਬ ਕਿਰਪਾ ਕਰੇ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ
दिन दोगुनी रात चौगुनी तरक्कियां बख्शिश करन। वाहिगुरु जी का खालसा, का खालसा, वाहिगुरु जी की फतेह। वाहिगुरु जी की फतेह। ठीक है बाबा जी, धन्यवाद। खालसा धन्यवाद वाहिगुरु जी। महाराज।